Day 2 in the 6 Toronto ਬਰੈਂਪਟਨ ਪਿੰਡ ਆਏ ਵੇ ਆ ਅਸੀਂ ਤੇ ਸਭ ਤੋਂ ਪਹਿਲੀ ਅਸੀਂ ਜਗ੍ਹਾ ਤੇ ਆਏ ਆ ਜਿਹੜੀ ਟਿਕਟੌਕ ਤੇ ਬਹੁਤ ਮਸ਼ਹੂਰ ਹੋਈ ਸੀ। ਤੁਹਾਨੂੰ ਪਤਾ ਯਾਰ ਸਮਰ ਜਾਣ ਵਾਲੀ ਆ ਵਿੰਟਰ ਆਉਣ ਵਾਲੀ ਆ। ਬਾਈ ਜੀ ਆਟੋ ਸੇਲਸ। ਜੇ ਤੁਸੀਂ ਬਰੈਂਪਟਨ ਕੈਲੇਡਨ ਆ ਕੇ ਕਹਿੰਦੇ ਬਾਈ ਜੀ ਆਟੋ ਸੇਲਸ ਦੇ ਮੂਹਰੋਂ ਨਹੀਂ ਲੰਘੇ ਜਾਂ ਬਾਈ ਜੀ ਆਟੋ ਸੇਲਸ ਨਹੀਂ ਵੇਖੀ, ਬਰੈਂਪਟਨ ਆਇਆ ਤਾਂ ਤੁਹਾਡਾ ਕੋਈ ਫਾਇਦਾ ਨਹੀਂ ਹੈ। ਉਹਨੂੰ ਬਾਈ ਜੀ ਆਟੋ ਸੇਲਸ ਵਿਖਾਉਂਦੇ ਆ। ਤੇ ਜੇ ਤੁਸੀਂ ਗੱਡੀ ਗੁੱਡੀ ਲੈਣੀ ਤੇ ਇਹਨਾਂ ਦੇ ਲੈ ਜਾਓ, ਜੇ ਪੇਡ ਪ੍ਰਮੋਸ਼ਨ ਨਹੀਂ ਹੈਗੀ। ਸਾਡਾ ਬਾਈ ਜੀ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ। ਮਗਰਲੇ ਪਾਸੇ ਹੀ ਆ ਬਾਈ ਜੀ, ਆ ਹੋ ਰਿਹਾ ਬਾਈ ਜੀ ਹੁਣ ਤੁਹਾਨੂੰ ਬਾਈ ਜੀ ਆਟੋ ਸੇਲਸ ਵਿਖਾਉਂਦਾ। ਹੌਲੀ ਗੱਲ ਆ। ਚਲੋ ਜੀ ਹੁਣ ਚੱਲੇ ਅਸੀਂ ਨਿਆਗਰਾ ਫਾਲਸ, ਮਿਲਦੇ ਹਾਂ ਉੱਥੇ ਜਾ ਕੇ। ਮਾਮਾ ਇਹ ਤੁਸੀਂ ਕਿੱਥੇ ਆ ਗਏ? ਆਪਾਂ ਡਾਇਨਾਸੌਰ ਕੋਲੇ ਆ ਗਏ, ਯਾਦਵਿੰਦਰ ਵਾਲੇ ਡਾਇਨਾਸੌਰ। ਇਹ ਟੀ-ਰੈਕਸ ਆ ਕਿ ਸਮੋਨੋਸੌਰਸ? ਇਹ ਨਹੀਂ ਸਾਨੂੰ ਪਤਾ। ਅਸੀਂ ਪਹੁੰਚ ਗਏ ਨਿਆਗਰਾ ਫਾਲਸ, ਟੋਰਾਂਟੋ ਦੇ ਸ਼ਹਿਰ ਨਿਆਗਰਾ ਫਾਲਸ ਦੇ ਵਿੱਚ। ਚੈੱਕ ਕਰੋ ਫੇਮਸ ਵਾਟਰਫਾਲ ਵੇਖਣ ਵਾਸਤੇ। ਫਿਰ ਅਸੀਂ ਕਰਦੇ ਹਾਂ ਬੋਟ ਰਾਈਡ। ਬੋਟਿੰਗ ਤੋਂ ਬਾਅਦ ਆਪਾਂ ਜਾਵਾਂਗੇ ਵਾਈਟ ਵਾਕ ਤੇ ਨਾਇਗਰਾ ਔਨ ਦ ਲੇਕ। ਪਰ ਉਹਨਾਂ ਨੇ ਸੇਫਟੀ ਵੈਸਟ ਨਹੀਂ ਦੇਣੀ। ਸਾਨੂੰ ਪਤਾ ਨਹੀਂ ਆ ਕਿੱਥੇ ਕਿੱਥੇ ਜਾਣਾ, ਬਸ ਤੁਸੀਂ ਵੇਖੀ ਚੱਲੋ। ਸਾਨੂੰ ਜਗ੍ਹਾ ਦਾ ਨਾਂ ਨਹੀਂ ਪਤਾ ਹੈਗਾ। ਓਏ ਉਹ ਦੇਖੋ ਵਾਟਰਫਾਲ ਦੀ ਦਾ 400 ਹੈ ਅਤੇ ਇੰਗਲੈਂਡ ਦਾ। ਓ ਮਾਈ, ਆ ਕੌਣ ਹੈ? ਮੈਂ ਤਾਂ 800 ਹੀ ਹੋਇਆ। ਆ ਸਾਰਾ ਯੂਐਸ ਦਾ ਵਾਟਰਫਾਲ ਔਰਲੇ ਪਾਸੇ, ਆ ਯੂਐਸ ਦਾ, ਉਹ ਕੈਨੇਡਾ ਦਾ। ਉਹ ਪਰਾਂ ਕੈਨੇਡਾ ਦਾ ਹੈ। ਅੱਛਾ ਫਾਲ ਉਹ ਕੈਨੇਡਾ ਲਈ ਆ। ਤੇਰੀ ਓਏ ਦੂਰੋਂ ਕਿੰਨਾ ਸੋਹਣਾ ਲੱਗੀ ਜਾਂਦਾ ਯਾਰ ਵਾਟਰਫਾਲ ਜਿਹਾ। ਉਹ ਜਿਹੜਾ ਹੌਟ 에ਅਰ ਬਲੂਨ ਆ ਉਹ ਯੂਐਸ ਚ ਆ? ਯੂਐਸ ਉਧਰ ਨਹੀਂ ਹੈਗਾ, ਓ ਪਲਾਈਨ ਆ ਬਸ। ਉਹ ਪਰੇ ਯੂਐਸ ਦਾ ਉਹ ਕਿੰਨੇ ਹੀ ਬਾਰੇ ਆ। ਇੱਥੇ ਬਾਰਡਰ ਆ, ਸਾਹਮਣੇ ਬਾਰਡਰ ਆ, ਉਹ ਬਾਰਡਰ ਕੋਲ ਲੱਗ ਕੇ ਉਹ ਸਾਹਮਣੇ ਬਾਰਡਰ I haven't seen this. Or you guys want to see it? ਓਏ ਵਾਟਰਫਾਲ ਹੋ ਗਿਆ। ਆ ਜਾ। ਆ ਯੂਐਸ ਦਾ, ਉਹ ਕੈਨੇਡਾ ਦਾ। ਅਸੀਂ ਉਹ ਬੋਟ ਰਾਈਡ ਤੇ ਜਾਣਾ ਜਿਹੜੀ ਤੁਸੀਂ ਥੱਲੇ ਦੇਖ ਰਹੇ ਹੋ। ਨੈਕਸਟ ਉਹੀ ਕਰਨੀ ਹੈ। ਕਿੰਨਾ ਪਾਣੀ ਹੈ ਯਾਰ। ਉਹ ਸਾਰੇ ਯੂਐਸ ਦੇ ਜਿਹੜੇ ਉਹ ਥੱਲੇ ਫਿਰਦੇ ਉਹ ਨਾਲ ਜੰਗਲੇ ਦੇ। ਆਪਣੇ ਕੈਨੇਡਾ ਸਾਈਡ ਹੈ ਨਹੀਂ ਉਦਾਂ ਦਾ ਹੈਗਾ ਉਹ ਦੇਖੀ ਆਪਣੇ ਵੀ ਹੈਗਾ, ਉਹ ਦੇਖੋ ਹੋ ਰਿਹਾ ਨਾ। ਦਿੱਲੀ ਇੱਧਰ ਆ ਕੇ ਜਰਨੀ ਵੀ ਹਟਦਾ। ਉਹ ਜਰਨੀ ਪੈਂਟ ਦਾ ਫਾਲ ਜਮਾ ਉੱਥੇ ਰਹਿ ਜੂ। ਓਕੇ ਇਹਦਾ ਮੈਪ ਨਹੀਂ ਬਹੁਤ ਘੈਂਟ ਯਾਰ ਵਾਟਰਫਾਲ। ਚੌੜਾ ਬਹੁਤ ਆ, ਮਤਲਬ ਕਦੇ ਦੇਖਿਆ ਨਹੀਂ ਇੰਨਾ ਚੌੜਾ ਵਾਟਰਫਾਲ। ਬੋਟ ਰਾਈਡ ਕਰਦੇ ਆ, ਫਿਰ ਤੁਹਾਨੂੰ ਦੱਸਦੇ ਹਾਂ ਐਕਸਪੀਰੀਅੰਸ ਅੱਗੇ ਜਾ ਕੇ। ਬਸ ਸੋਹਣਾ ਹੈ ਯਾਰ ਨਿਆਗਰਾ ਸ਼ਹਿਰ। ਆਈ ਐਮ ਇੰਪ੍ਰੈਸਡ। 123 Give me your receipt. ਥੈਂਕ ਯੂ। And then this one's your pass. We got 3 online ones. Schedule everything the same. Just give me your Yes. and then I have all three scanned. Oh, you gotta do one by one. It all because you bought them all together, they all show up together. Okay, that's fine. Okay. And then those are your passes there. Thank you. And where is the way to behind the falls, like to the
So you're here right now. You're gonna go to Table Rock Center. If you want to take the bus, it's right across the street from here. You're gonna take the Green South bus down to Table Rock. Or if you want to walk, it's So just 15 first minutes. destination is our 2 p.m. right? Yes, right here, Table Rock Center. Table Rock Center. Okay. All right. Thank you. Have a good day. This is our route, guys. Scheduled for us. ਹਾਲ ਮੈਡੀਕਲ ਬੈਚ ਦਿੱਤੇ ਆ ਪਾ ਕੇ ਜਾਣਾ ਇੱਕ ਇੱਕ ਲੈ ਲਓ ਇਹਨਾਂ ਦੀ ਫੋਟੋ ਖਿੱਚੋ ਹਾਲਾ ਯਾਰ ਕੋਈ ਨਹੀਂ ਬਈ ਇੰਜੋਏ ਕਰ ਲੱਗ ਕੇ ਸਮਝਦਾ 240 ਰੁਪਏ ਚਲੋ ਚੱਲੀਏ ਤੈਨੂੰ ਵੀ ਬੈਠ ਪੈਣਾ ਤਾਂ ਸੁਖਬੀਰ ਬਾਦਲ ਵਾਲਾ ਸਰੂਪ ਪਾ ਲੈ ਆਜੋ ਚੱਲੀਏ ਯਾਰ ਅੱਗੇ ਜਿਪ ਲਾਈਨ ਦੇ ਥੱਲੇ ਪਹੁੰਚ ਜਾਣਾ ਆਪਾਂ ਸਿੱਧਾ ਹੋ ਕਹਿੰਦੇ ਅਸੀਂ ਚੱਲੇ ਆ ਨਿਆਗਰਾ ਔਨ ਦਾ ਲੇਕ ਬੋਟ ਕਰੂਜ਼ ਤੇ 2 ਵਜੇ ਦੀ ਸਾਡੀ ਬੁੱਕ ਕੀਤੀ ਹੋਈ ਆ 1:30 ਵੱਜ ਗਿਆ 10 ਕੁ ਮਿੰਟ ਦੀ ਵਾਕ ਆ ਫਿਰ ਨਿਆਗਰਾ ਫਾਲਸ ਦੇ ਕਿਸ਼ਤੀ ਜੋ ਜਾਣਾ ਇਹਨੂੰ ਵਿਖਾਉਂਦੇ ਹੀ ਹੈ ਨਾ ਜਾਣਾ ਤਾਂ ਐਨੂੰ ਹੀ ਆ ਚਲੇ ਚਲੋ ਬਸ ਚਲੇ ਚਲੋ ਚਲੇ ਚਲੋ ਚਲੇ ਚਲੋ ਰੋ ਕਿਸ਼ਤੀ ਵੇ ਕਿਵੇਂ ਕਿੰਨੀ ਕੋਲੇ ਵਿੱਚ ਹੀ ਵੜ ਗਈ ਉਹਦੇ ਆਪਾਂ ਉਹਦੇ ਚ ਜਾਣਾ ਹਾਂ देखिए फिर आ देता इन्होंने आप आ गई जाना पैना अपन है ना ਹੁਣ ਤੀਜੇ ਨੰਬਰ ਤੇ उधर वाटरफॉल्स देखो किवें तीजे नंबर ते की ਮੈਨੂੰ ਤੀਜੇ ਨੰਬਰ ਲਿਫਾਵਾ ਦਿੱਤਾ ਮੈਂ ਕਿਹਾ ਤੀਜਾ ਨੰਬਰ ਅਪਸ਼ਗਨ ਹੁੰਦਾ ਮੈਂ ਤਾਂ ਚੌਥਾ ਵੀ ਪੜ ਲਿਆ ਲਿਫਾਵਾ ਮੈਂ ਚੌਥਾ ਮੈਨੂੰ ਦੇ ਤੀਜਾ ਇਹਨੂੰ ਦੇ ਆੜਾ 3 ਨੰਬਰ ਬਹੁਤ ਮਾੜਾ ਉਹ ਲਿਫਾਫੇ 'ਚ ਜੇਬਾਂ ਨਹੀਂ ਹੈਗੀਆਂ ਕੁਝ ਦੇਖੋ ਯਾਰ ਦਾਸੇ ਪਾਸੇ ਬੱਲੇ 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 ਆਪਾਂ ਤਾਂ ਮੂਹਰੇ ਚੱਲਦੇ ਆਂ ਯਾਰ ਉਹ ਥੱਲੇ ਹੀ ਚੱਲਦੇ ਮੂਹਰੇ ਉੱਪਰ ਜਾ ਕਰਨਾ It looks like comfy. Stairs. You don't like it? It will. ਓਏ So you said earlier how you like being used forever is what I heard. Changing goals now. ਦੂਜੀ ਵਾਰ ਟੋਪੀ ਲੈ ਲਓ ਉੱਥੇ ਯਾਰ ਟੋਪੀ ਕਿੱਥੇ ਆਪਣੇ ਕੋਲ ਇਹ ਆ ਬੰਦ ਉਹ ਚਾਹ ਵਾਲੀ ਦਾ ਵੀ ਡਰ ਨਹੀਂ ਮਾਰਿਆ ਯਾਰ ਆਹੋ ਯਾਰ ਕਿੰਨੀ ਕੁ ਵਾਛੜ ਆ ਜੂ ਯਾਰ ਕਿੰਨੀ ਕੀ ਆ ਜੂਗੀ 2 ਮਿੰਟ ਭੇਜ ਲਾਂਗੇ ਕਿਉਂ ਗਨੂੰ ਹਾਂ ਹਾਂ ਕੁਝ ਨਹੀਂ ਹੁੰਦਾ ਕੁੜੀਆਂ ਨੂੰ ਚੁੰਨੀ ਲੈਣੀ ਮੋਹ ਮਾਈ ਜਮਾ ਵਾਟਰਫਾਲ ਦੇ ਕੋਲੇ ਚੱਲੇ ਇਧਰਲੇ ਵੀ ਜਾਣਾ ਉਧਰਲੀ ਵੀ ਜਾਣਾ ਇਹਦਾ ਲੱਗ ਗਿਆ ਗਰਮੀ ਲੱਗਦੀ ਆ ਕਰ ਕੀ ਗੱਲ ਲੱਗੀ ਜਾ ਲੱਗਦੀ ਆ ਥੋੜੀ ਜੀ ਬਾਵਾਂ
ਉੱਡਿਆ ਹੀ ਫਿਰਦਾ ਓਏ ਪਿੱਛੋਂ। ਨਜ਼ਾਰਾ ਆ ਗਿਆ ਕੁੰਡ ਕੱਢ ਕੇ ਬੈਠਣਾ ਪੈ ਰਿਹਾ ਵਾਓ ਵਾਟਰਫਾਲ ਤਾਂ ਨਹੀਂ ਲੈਣੀ ਆ ਅਸੀਂ ਬਹੁਤ ਭੱਜ ਗਏ ਕਿਉਂ ਦਰਸ਼ਕੋ ਲਵਾਤਾ ਨਜ਼ਾਰਾ ਕਿ ਨਹੀਂ ਵਨ ਟਾਈਮ ਜ਼ਰੂਰ ਕਰਿਓ ਜਿਹੜਾ ਵੀ ਆਊਗਾ ਇੱਥੇ ਕੋਈ ਸਿਰਾ ਹੀ ਆ ਕੰਮ ਆਵੇ ਮੁੰਡੇ ਦੀ ਦੋਸਤੀ ਲੈਣਗੇ ਮੈਂ ਵੀਡੀਓ ਬਣਾਉਣੀ ਹੈ ਨਾਲੇ ਅਸੀਂ ਦਿਨ 'ਚ 2 ਵਾਰੀ ਕਿੰਨੀ ਚੱਲ ਪਾਉਂਦਾ ਓਏ ਓ ਮਾਈ ਗॉड ਆ ਯਾਰ ਸਿਰਾ ਹੀ ਲੱਗ ਗਿਆ ਘੈਂਟ ਸੀ ਕੰਮ ਪੂਰਾ ਬਈ ਕਿਉਂ ਲਿਆ ਦਾ ਨਾ ਨਜ਼ਾਰਾ ਤੁਸੀਂ ਕਿੱਧਰ ਭੱਜ ਗਈ ਹੈ ਅਸੀਂ ਪਰਲੇ ਪਾਸੇ ਰੇਨਬੋ ਦੇਖਦੇ ਉਹ ਜਾ ਯਾਰ ਫਰੰਟ ਤੇ ਇੰਨਾ ਨਜ਼ਾਰਾ ਆਇਆ ਨਾ ਯਾਰ ਯਾਰ ਮਜ਼ਾ ਆ ਗਿਆ ਮੈਂ ਤਾਂ ਲੱਗਦਾ ਜੈਟ ਬੋਟ ਵੀ ਕਰਨ ਵਾਲੀ ਆ ਚਲੋ ਉੱਤੇ ਚਲੋ ਚੱਲੀਏ ਉੱਪਰ ਇੱਕ ਮਿੰਟ ਆਹ ਕਿੰਨਾ ਸਟਰੋਂਗ ਵਾਟਰਫਾਲ ਆ ਵੇ ਉਧਰਲੀ ਸਾਈਡ ਸਾਰਾ ਯੂਐਸ ਦਾ ਆ ਯੂਐਸ ਦਾ ਵਾਟਰਫਾਲ ਆ ਉਹ ਪਿੱਛੇ ਕੈਨੇਡਾ ਦਾ ਸੀਗਾ ਵਾਟਰਫਾਲ ਆ ਰੇਨਬੋ ਆ ਗਈ ਥੋੜੀ ਜਿਹੀ ਦੂਰ ਆ ਲੋ ਜੀ ਆ ਸੀਗੀ ਸਾਡੀ ਬੋਟ ਰਾਈਡ ਬਹੁਤ ਘੈਂਟ ਸੀ ਬੋਟ ਰਾਈਡ ਯਾਰ ਇਹਨਾਂ ਨੇ ਅਮਰੀਕਾ ਦਾ ਝੰਡਾ ਕਾਹਤੋਂ ਲਾਇਆ ਹੋਇਆ ਬੋਟ ਤੇ ਇਹ ਦੋਵਾਂ ਦੀ ਆ ਸਾਂਝੀ ਉਹ
ਆਹ ਸੱਚ ਹਾਂ ਲੇਕ ਤੇ ਬਾਰਡਰ ਹੀ ਆ ਬਈ। ਸਾਰੀ ਆਈ ਹੋਈ ਸੰਗਤ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇੱਧਰ ਦੇਖੋ ਆਹ ਸਾਰਾ ਯੂਐਸ ਆ ਇਹਨਾਂ ਨੇ ਆਬਜ਼ਰਵੇਸ਼ਨ ਵੀ ਬਣਾਇਆ ਹੋਇਆ ਯੂਐਸ ਵਾਲਿਆਂ ਨੇ ਤਾਂ ਕੈਨੇਡਾ ਵਾਲਿਆਂ ਨੇ ਆਬਜ਼ਰਵੇਸ਼ਨ ਟਾਵਰ ਜਾਨੀ ਕੋਈ ਵੀ ਬਣਾਇਆ ਹੈਗਾ ਇੱਥੇ ਕਰਨਾ ਚਾਹੀਦਾ ਕੁਛ ਕੈਨੇਡਾ ਨੂੰ ਮਤਲਬ ਧੁੱਪ ਹੀ ਸੁੱਕ ਜਾਣਾ ਧੁੱਪ 'ਚ ਰਹਿੰਦੇ ਹੁਣ ਹੋ ਗਿਆ ਬਸ ਕੰਮ ਸਾਰਾ ਵਧੀਆ ਹੀ ਕੰਮ ਵੀ ਐ ਵੀ ਦੇਖੋ ਵੀ ਗੋਰੇ ਆ ਦੇ ਛੋਟੇ ਛੋਟੇ ਜਵਾਕਾਂ ਨੂੰ ਲੈ ਕੇ ਵੀ ਉੱਥੇ ਚਲੇ ਗਏ ਹਨਾ ਐਂ ਜੇ ਸਾਡੇ ਇੰਡੀਅਨ ਜਵਾਕ ਉਹ ਨਹੀਂ ਲੈ ਕੇ ਜਾਂਦੇ 6 ਮਹੀਨੇ ਨਵਾਉਣਾ ਨਹੀਂ ਇਹਨੂੰ ਉਹਦਾ ਵੱਡੇ ਨੂੰ ਵੀ ਨਹੀਂ ਜਾਣ ਦਿੰਦੇ ਜੇ ਇਹੋ ਜਿਹਾ ਉਹਨਾਂ ਨੇ ਆਪ ਮੇਰੇ ਘਰ ਦੇ ਮਨਾ ਕਰਦੇ ਇਹਨੂੰ ਮਸਾਂ ਲੈ ਕੇ ਆਏ ਅਸੀਂ ਆ ਡੈਡੀ ਨੂੰ ਮੇਰੇ ਘਰ ਦੇ ਮਨਾ ਕਰਦੇ ਤੈਨੂੰ ਪਤਾ ਇਹਦੇ ਪਾਣੀ ਇਹਦੇ ਵੀ ਮਨਾ ਕਰਦੇ ਆ ਮੈਂ ਆਪ ਵੀ ਪਾਣੀ ਤੋਂ ਡਰਦਾ ਸਾਰੇ ਸੇਫ ਆ ਉਹ ਟਨਲ ਹਾਂ ਪਾਣੀ ਆਈ ਜਾਂਦਾ ਉਹਦੇ ਚੋਂ ਮੈਂ ਆਪ ਹੀ ਕੁਝ ਡਰਦਾ ਇਹ ਚੀਜ਼ ਮੈਂ ਉਹਦੇ ਜਦੋਂ ਪਤਾ ਦੱਸਦਾ ਨਾ ਡੈਡੀ ਬੜੀ ਘੈਂਟ ਸੀਗੀ ਯਾਰ ਬੋਟ ਰਾਈਡ ਤਾਂ BC 'ਚ ਵੀ ਇੱਕ ਅੱਧੀ ਹੋਣੀ ਚਾਹੀਦੀ ਹੈ ਤਾਂ ਚਲੋ ਮਿਲਦੇ ਆ ਨੈਕਸਟ ਸਟਾਪ ਤੇ ਚੇਂਜ ਕਰਕੇ ਫੋਟੋ